गुड मॉर्निंग बेटा। बेटा अज असी वार्तक लेख बेबे जी, बेबे का मतलब है मां, ठीक है। अज असी बेबे जी वार्तक लेख पढ़ांगे। इस लेख नु लिखिया किन्ने है भाग सिंह पुन्नू ने। इस लेख दे विच लेखक ने मां दे बारे, ठीक है, अपनिया यादा दे बारे जेड़ा कि इस लेख दे विच बयान कीता है। जिस तरह बेटा इकांगी होंगी वन एक्ट प्ले, इको समय खेडिया जाना नाटक थोड़ी जी पात्रा राही, कविताव होंगी है अपनी फीलिंग्स नू बयान करना, अपनी भावनावां नू बयान करना। इसे तरह वार्तक का मीनिंग होंगे अपने जीवन दे विचो कुछ सच्चाइया नू, कुछ घटनावां नू बयान करना। वार्तक का की मीनिंग है, जीवन दिया कुछ सच्चाइया नू, कुछ घटनावां नू लोगों नू जाणू पाणा तां कि उस बारे सुचेत हो जाए, ठीक है। जिवें आपां लास्ट टाइम वार्तक लेख पढ़िया सी, मुड़ वेख्या पिंड या वहमी ताया। मुड़ वेख्या पिंड दे विच लेखक ने अपने पिंड बारे, ठीक है, अपने घर दे बारे, अपनी भैन दे नाल प्यार प्रगट किया सी, किन्ना अपनी भैन दे नाल किन्ना प्यार करता सी। ते इस तों इलावा पहला आपां वहमी ताया पढ़िया वार्तक लेख। उस लेख दे विच लेखक ने वहमा भरमा विच फसे हुए लोगों के बारे दस्या है, ते ए कहा है कि सानू कदे भी वहमा भरमा नहीं फसना चाहिदा। हर बीमारी का इलाज है पर वहम वर्गी बीमारी का इलाज नहीं। भाव कि वार्तक लेख दे विच बेटा सानू जीवन की कुछ सच्चाइया तो जाणू कराया जाता है, सुचेत किया जाता है कि सानू जिहड़े कि वहमा भरमा नहीं फसना चाहिदा, जां सानू अपने जिहड़े वड्डियां दा आदर सत्कार करना चाहिदा। इसे तरह आपां 10th विच है वार्तक लेख घर दा प्यार। उस विच उहने दस्सिया कि घर जिहड़ा कि चार दीवारी जां बहुत सुंदर बने हुए घर नूं नहीं कहिंदे, घर असीं उसनूं कहिंदे आ जिहदे विच माता पिता होण, भैण भरा होण, दोस्त मित्र सारे यानी कि मिलजुल के जिहड़ा कि इह असीं प्यार नाल रहीए। जे कोई साडे घर आवे उहदी रिस्पैक्ट करिए, दुख सुख दे विच उहदा साथ दईए। जे असीं दुख सुख दे विच उहदा साथ देवांगे मिल जुल के दुख तकलीफ की स्थिति साथ देंगे। भाव की वार्तक का मीनिंग समझा लिए दसिया कि वार्तक का मीनिंग है जीवन दिया कुछ सच्चाइया, ठीक है, साडे सामने लेखक जिहड़ा कि बयान करता है। इसी तरह इस वार्तक लेख दे विच बेबे जी मतलब मां नूं कहिआ, ठीक है, मां दे बारे लेखक ने अपने विचार प्रगट कीते। सानूं लेख पढ़ के ऐसा लगेगा कि असी अपनी मां दे बारे ही सोच रहे हैं भी साडी मदर भी इस तरह ही है, ठीक है। बहुत अच्छा वार्तक लेख है। लेखक ने अपनी मां दे बारे, अपनियां मां दीआं फीलिंग्स नूं, भावनावां नूं, प्यार नूं प्रगट कीता। जिस तरह बेटा हर मां दे लई अपनी औलाद, ठीक है, सब तो जिहड़ी कि सब तो पहल अपनी मां दी औलाद नूं दिंदी है, ठीक है। जे बच्चा बीमार हो जाए तो मां जिहड़ा कि अपना सारा पैसा पानी वांगू बहा दिंदी है। हर दुख तकलीफ जिहड़ी मां है अपने बच्चे लई हसदे हसदे सहन कर लैंदी पर उफ तक नहीं करदी। जब तक उह अपने जे किसी अपने बच्चे की कोई छोटी जी जरूरत पूरी नहीं करदी तां उस समय बेटा उहनूं बड़ी तकलीफ हुंदी है कि मैं अपने बच्चे की छोटी जी इच्छा भी पूरी नहीं कर सकी। अनचाही साडे सामने नहीं रोएगी पर बाद दे विच अंदरों अंदर मार होंदी है कि मैं अपने बच्चे दी हाय ये पूरी भी नहीं, मनोकामना पूरी नहीं कर सकी, ठीक है। पूरी कोशिश करती है कि अपने बच्चे दी हर इच्छा हर सुख का ख्याल रखे, चाहे उस लिए उसनूं कितनी तकलीफ क्यों ना हो। इसे तरह इस वार्तक लेख दे विच भी लेखक की जिहड़ी मां सी जदों, क्योंकि उन्हां दी इकनोमिकल कंडीशन आर्थिक स्थिति वीक सी, जो उन्हें किताबा या कपड़े नहीं लैके दे सकती तो अंदरों आती चाहे लेखक के सामने नहीं रोंदी, बाद दे विच रोंदी है कि मैं अपने बच्चे की छोटी जी इच्छा पूरी नहीं कर सकती। कि अपनी इस दे लई अपनी भरावां दे कोलों हैल्प लैंदी है, क्योंकि उहदे जिहड़े ब्रदर है लेखक के मामे जिहड़ी काफ़ी रिच फैमिली तो बिलोंग करदे है, बहुत वड्डे वाहीकार हुंदे है किसान, ठीक है, जमीना दे मालक हुंदे है। ते जदों उन्हां दे कोलों हैल्प मंगदी ताकि उन्हें किताबां या कॉपियां बच्चे नूं लैके देन ताकि उहदा बच्चा पढ़ लिख सके। ते एक बार उन्हां दी आर्थिक स्थिति इकनोमिकल कंडीशन इन्नी ज्यादा वीक हो जाती है कि वह लेखक नूं अपने मामे दे घर भेज दिंदी है अपने भरावां दे,
ਤਾਂ ਜੋ ਉੱਥੇ ਰਹਿ ਕੇ ਉਹ ਵਧੀਆ ਤਰ੍ਹਾਂ ਜੀਵਨ ਬਤੀਤ ਕਰੇ। ਪਰ ਅੰਦਰੋਂ ਉਹਨੂੰ ਦੁੱਖ ਹੁੰਦਾ ਹੈ ਕਿ ਮੈਂ ਆਪਣੇ ਬੱਚੇ ਨੂੰ ਆਪਣੇ ਅੱਖਾਂ ਤੋਂ ਦੂਰ ਕਰ ਰਹੀ ਹਾਂ, ਠੀਕ ਹੈ। ਉਹਨੂੰ ਐਂ ਲੱਗਦਾ ਜੇ ਬੱਚਾ ਉਹਦੀ ਅੱਖਾਂ ਦੂਰ ਹੋ ਜਾਏਗਾ ਤਾਂ ਸਾਰੀ ਦੁਨੀਆ ਹੀ ਦੁਸ਼ਮਣ ਲੱਗਦੀ ਉਹਨੂੰ, ਠੀਕ ਹੈ, ਕਿਉਂਕਿ ਉਹਨੂੰ ਆਪਣੇ ਤੋਂ ਇਲਾਵਾ ਕਿਸੇ ਦਾ ਵਿਸ਼ਵਾਸ ਨਹੀਂ ਹੁੰਦਾ ਕਿ ਉਹਦੇ ਬੱਚੇ ਦਾ ਕੋਈ ਖਿਆਲ ਰੱਖੇਗਾ, ਠੀਕ ਹੈ। ਜਦ ਬੱਚਾ ਬੇਟਾ ਥੋੜੀ ਜਿਹੀ ਵੀ ਕਈ ਵਾਰੀ ਟਾਈਮ ਲਗਾਉਂਦਾ ਹੈ ਦੇਰ ਨਾਲ ਘਰ ਆਉਂਦਾ ਤੇ ਮਾਂ ਨੂੰ ਕਿੰਨੀ ਜ਼ਿਆਦਾ ਜਿਹੜੀ ਕਿ ਉਹਨੂੰ ਕਿੰਨੀ ਬੇਚੈਨ ਹੋ ਜਾਂਦੀ ਜਦ ਤੱਕ ਉਹਦਾ ਬੱਚਾ ਘਰ ਨਹੀਂ ਆ ਜਾਂਦਾ। ਇਸੇ ਤਰ੍ਹਾਂ ਲੇਖਕ ਜਦੋਂ ਆਪਣੇ ਮਾਮੇ ਦੇ ਘਰ ਰਹਿਣ ਚਲਾ ਜਾਂਦਾ ਹੈ ਤੇ ਮਹੀਨੇ ਬਾਅਦ ਆਪਣੀ ਮਦਰ ਨੂੰ ਮਿਲਣ ਆਉਂਦਾ ਹੈ, ਠੀਕ ਹੈ। ਉਹਦੀ ਮਦਰ ਬਹੁਤ ਅੱਛੀ ਹੁੰਦੀ ਹੈ, ਉਹਦੇ ਘਰ ਵਿੱਚ ਬੜੀ ਰੌਣਕ ਲੱਗੀ ਜਾਂਦੀ ਹੈ ਕਿਉਂਕਿ ਬੜੀ ਐਕਸਪੀਰੀਅੰਸ ਹੁੰਦਾ, ਹਰ ਕੋਈ ਉਹਦੇ ਕੋਲ ਆ ਕੇ ਸਲਾਹ ਮਸ਼ਵਰਾ ਕਰਦਾ ਹੈ ਤੇ ਰੌਣਕਾਂ ਲੱਗੀਆਂ ਰਹਿੰਦੀਆਂ ਹਨ। ਇੱਕ ਵਾਰ ਕੀ ਹੁੰਦਾ, ਉਹਦੀ ਮਾਂ ਜਿਹੜੀ ਲੇਖਕ ਨੂੰ ਮਿਲਣ ਲਈ ਆਉਂਦਾ ਤੇ ਉਹਦੀ ਮਾਂ ਜਿਹੜੀ ਰੋਣ ਲੱਗੇ ਕਹਿੰਦੀ ਕਿ ਤੂੰ ਮੈਨੂੰ ਮਿਲਣ ਕਿਉਂ ਨਹੀਂ ਆਇਆ, ਤੇ ਉਹ ਮਾਂ ਨੂੰ ਕਹਿੰਦਾ ਕਿਉਂਕਿ ਉਹ ਵੱਡਾ ਹੋ ਚੁੱਕਾ ਹੁੰਦਾ ਕਿ ਮੰਮਾ ਤੁਹਾਡੇ ਬੇਬੇ ਜੀ ਤੁਹਾਡੇ ਕੋਲ ਤਾਂ ਬੜੀਆਂ ਰੌਣਕਾਂ ਲੱਗੀਆਂ ਰਹਿੰਦੀਆਂ, ਤੁਹਾਨੂੰ ਤੁਹਾਨੂੰ ਮੇਰੇ ਕਿਹੜੀ ਯਾਦ ਆਈ ਹੋਣੀ ਹੈ। ਫਿਰ ਉਹ ਕਹਿੰਦੀ ਕਿ ਨਹੀਂ, ਕਿ ਮਾਂ ਦੇ ਲਈ ਉਹਦੀ ਔਲਾਦ ਹੀ ਸਭ ਤੋਂ ਵੱਡੀ ਹੈ, ਉਹਨੇ ਆਪਣੇ ਆਪ ਨੂੰ ਜਿੰਦਾ ਕਿਹਾ ਲੋਕ, ਠੀਕ ਹੈ, ਤੇ ਆਪਣੀ ਔਲਾਦ ਨੂੰ ਉਹਨੇ ਚਾਬੀ ਕਿਹਾ ਕਿ ਕਹਿੰਦੇ ਜਦ ਤੱਕ, ਠੀਕ ਹੈ, ਚਾਬੀ ਜਿਹੜੀ ਜਿੰਦਰੇ ਵਿੱਚ ਚਾਬੀ ਨਾ ਜਾਵੇ ਤਦ ਤੱਕ ਉਹ ਖੁੱਲਦਾ ਨਹੀਂ ਹੈ। ਉਸੇ ਤਰ੍ਹਾਂ ਜਦ ਤੱਕ ਇੱਕ ਮਾਂ ਨੂੰ ਔਲਾਦ ਨਹੀਂ ਮਿਲੇਗੀ ਤਦ ਤੱਕ ਉਹਦੀ ਮਾਂ ਦਾ ਦਿਲ ਜਿਹੜਾ ਕਿ ਇਹ ਖੁੱਲ ਦਿਲ ਖੁੱਲ ਕੇ ਉਹ ਹੱਸ ਨਹੀਂ ਸਕੇ, ਜੀ ਨਹੀਂ ਸਕੇਗੀ ਖੁੱਲ ਕੇ, ਠੀਕ ਹੈ। ਇਸੇ ਲਈ ਉਹਨੇ ਜਿਹੜਾ ਕਿ ਆਪਣੇ ਆਪ ਨੂੰ ਜਿੰਦਾ ਕਿਹਾ ਲੋਕ ਤੇ ਆਪਣੇ ਬੱਚੇ ਔਲਾਦ ਨੂੰ ਚਾਬੀ ਕਿਹਾ, ਜਦ ਤੱਕ ਜਿੰਦਰੇ ਵਿੱਚ ਚਾਬੀ ਨਹੀਂ ਲੱਗਦੀ ਤਦ ਤੱਕ ਖੁੱਲਦਾ ਨਹੀਂ। ਉਸੇ ਤਰ੍ਹਾਂ ਜਦ ਤੱਕ ਮਾਂ ਆਪਣੀ ਔਲਾਦ ਨੂੰ ਨਹੀਂ ਮਿਲਣਦੀ ਤਦ ਤੱਕ ਜਿਹੜੀ ਮਾਂ ਹੈ ਆਪ ਖੁੱਲ ਕੇ ਹੱਸ ਨਹੀਂ ਸਕਦੀ, ਖੁੱਲ ਕੇ ਜੀ ਨਹੀਂ ਸਕਦੀ, ਉਹ ਬੇਚੈਨ ਰਹਿੰਦੀ ਹੈ। ਤੇ ਉਹਨੇ ਆਪਣੇ ਬੱਚੇ ਨੂੰ ਸਮਝਾਇਆ ਤੇ ਜਦੋਂ ਵੀ ਦੁੱਖ ਤਕਲੀਫ ਹੁੰਦੀ, ਜਦੋਂ ਉਹਦਾ ਬੱਚਾ ਕਈ ਵਾਰੀ ਕਹਿੰਦਾ ਕਿ ਨਹੀਂ ਇਹ ਮੇਰੇ ਕੋਲ ਕੰਮ ਨਹੀਂ ਹੋਣਾ, ਇਹ ਬੜਾ ਔਖਾ ਕੰਮ ਹੈ, ਤੇ ਉਹਨੂੰ ਕਈ ਤਰ੍ਹਾਂ ਦੇ ਇਗਜ਼ਾਮਪਲ ਦੇ ਉਦਾਹਰਨਾਂ ਦੇ ਕੇ ਸਮਝਾਉਂਦੀ ਕਿ ਕੰਮ ਕੀ ਹੈ, ਫਿਰ ਕੀ ਹੋਇਆ, ਕਿਹੜਾ ਕੋਈ ਕੰਮ ਔਖਾ ਹੈ। ਇਹ ਕਈ ਤਰ੍ਹਾਂ ਦੀ ਇਗਜ਼ਾਮਪਲ ਦਿੰਦੀ ਆਪਣੇ ਬੱਚੇ ਨੂੰ, ਇਹ ਕੰਮ ਕਰਨਾ ਔਖਾ ਨਹੀਂ ਹੈ, ਠੀਕ ਹੈ। ਉਹ ਕਹਿੰਦੀ ਕਿ ਆਪਾਂ ਜੇ ਸਪੋਜ਼ ਕਰੋ ਆਪਾਂ ਰੋਟੀ ਖਾਂਦੇ ਹਾਂ, ਉਹਨੇ ਇਗਜ਼ਾਮਪਲ ਦੀ ਰੋਟੀ ਖਾਂਦੇ ਹਾਂ, ਜੇ ਜ਼ਮੀਨ ਨੂੰ ਵਾਹਵਾਂਗੇ ਨਹੀਂ, ਬੀਜਾਂਗੇ ਨਹੀਂ, ਕਟਾਈ ਨਹੀਂ ਕਰਾਂਗੇ, ਉਹਦਾ ਆਟਾ ਪੀਸਿਆ ਨਹੀਂ ਜਾਏਗਾ ਤਾਂ ਆਪਾਂ ਰੋਟੀ ਕਿੱਥੋਂ ਖਾਵਾਂਗੇ। ਮਤਲਬ ਰੋਟੀ ਖਾਣ ਦੇ ਲਈ ਵੀ ਕਿੰਨੀ ਮਿਹਨਤ ਕਰਨੀ ਪੈਂਦੀ ਕਿਸਾਨਾਂ ਨੂੰ, ਜੇ ਕਿਸਾਨ ਮਿਹਨਤ ਨਾ ਕਰਨ, ਬਿਜਾਈ ਨਾ ਕਰਨ, ਕਟਾਈ ਨਾ ਕਰਨ, ਚਿੰਟਾਈ ਨਾ ਕਰਨ, ਆਟਾ ਪੀਣ ਨਾ, ਤਾਂ ਸਾਨੂੰ ਰੋਟੀ ਨਹੀਂ ਮਿਲੇਗੀ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਐਗਜ਼ਾਮਪਲ ਦਿੰਦੀ ਹੈ ਕਿ ਜੇ ਅਸੀਂ ਮਿਹਨਤ ਕਰਾਂਗੇ, ਠੀਕ ਹੈ, ਤੇ ਪਰਮਾਤਮਾ ਵੀ ਜਿਹੜਾ ਗੁਰੂ, ਉਹ ਗੁਰੂ ਉਹਨੇ ਗੁਰੂ ਕਿਹਾ, ਠੀਕ ਹੈ, ਗੁਰੂ ਵੀ ਜਿਹੜਾ ਕਿ ਰਾਖਾ ਹੋਏਗਾ, ਭਾਵ ਕਿ ਪਰਮਾਤਮਾ ਵੀ ਸਾਡਾ ਸਾਥ ਦੇਵੇਗਾ ਆਪਣੇ। ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਸਮਝਾਉਂਦੀ ਹੈ, ਕਈ ਵਾਰੀ ਆਪਾਂ ਡਰ ਜਾਂਦੇ ਹਾਂ ਕਿ ਇਹ ਕੰਮ ਮੇਰੇ ਕੋਲ ਨਹੀਂ ਹੁੰਦਾ, ਠੀਕ ਹੈ, ਜਿਸ ਤਰ੍ਹਾਂ ਮਦਰ ਸਾਡੀ ਸਾਨੂੰ ਸਮਝਾਉਂਦੀ ਹੈ ਕਿ ਡਰਨਾ ਨਹੀਂ ਚਾਹੀਦਾ, ਨਹੀਂ ਤੂੰ ਇਹ ਕੰਮ ਕਰ ਸਕਦਾ, ਸਾਨੂੰ ਮੋਟੀਵੇਟ ਕਰਦੀ। ਉਸੇ ਤਰ੍ਹਾਂ ਇਸ ਵਾਰਤਕ ਲੇਖ ਦੇ ਵਿੱਚ ਵੀ ਮਾਂ ਨੇ ਜਿਹੜਾ ਕਿ ਆਪਣੇ ਬੱਚੇ ਨੂੰ ਮੋਟੀਵੇਟ ਕੀਤਾ ਕਿ ਤੂੰ ਘਬਰਾਉਣਾ ਨਹੀਂ, ਤੂੰ ਹਰ ਕੰਮ ਕਰ ਸਕਦਾ ਹੈ, ਹਰ ਮੁਸ਼ਕਲ ਦਾ ਸਾਹਮਣਾ ਕਰ ਸਕਦਾ ਹੈ, ਪਰ ਤੂੰ ਡਰਨਾ ਨਹੀਂ, ਮਿਹਨਤ ਕਰ, ਜੇ ਮਿਹਨਤ ਕਰੇਗਾ ਤਾਂ ਤੈਨੂੰ ਕਾਮਯਾਬ ਜ਼ਰੂਰ ਮਿਲੇ। ਇਸੇ ਤਰ੍ਹਾਂ ਉਹਨੇ ਬੱਚੇ ਨੂੰ ਸਮਝਾਇਆ ਜਿਸ ਤਰ੍ਹਾਂ ਇੱਕ ਮਾਂ ਆਪਣੇ ਬੱਚੇ ਨੂੰ ਲਾ ਨੂੰ ਸਮਝਾਉਂਦੀ ਹੈ, ਠੀਕ ਹੈ। ਹੁਣ ਅਸੀਂ ਇਸ ਵਾਰਤਕ ਲੇਖ ਵਿੱਚ ਪੜ੍ਹਾਂਗੇ ਤੇ ਵਨ ਮਾਸ ਕੁਸ਼ਚਨ ਤੁਸੀਂ ਨਾਲ ਨਾਲ ਅੰਡਰਲਾਈਨ ਕਰਨੇ ਤੇ ਧਿਆਨ ਨਾਲ ਸੁਣਨਾ ਹੈ, ਠੀਕ ਹੈ, ਕਿਉਂਕਿ ਬੇਟਾ ਤੁਹਾਨੂੰ ਪੜ੍ਹ ਕੇ ਇਸ ਤਰ੍ਹਾਂ ਲੱਗੇਗਾ ਕਿ ਜਿਵੇਂ ਅਸੀਂ ਆਪਣੀ ਜਿਵੇਂ ਸਾਡੇ ਆਪਣਾ ਹੀ ਸਾਡਾ ਆਪਣਾ ਹੀ ਜੀਵਨ ਹੋਵੇ, ਠੀਕ ਹੈ, ਕਿਉਂਕਿ ਮਦਰ ਹੈ, ਮਦਰ ਦੇ ਬੱਚੇ ਦੇ ਪਿਆਰ ਬਾਰੇ ਦੱਸਿਆ ਕਿ ਮਾਂ ਦੇਖ ਲਓ, ਮਾਂ ਦੀ ਆਰਥਿਕ ਸਥਿਤੀ ਜਦੋਂ ਵੀਕ ਹੋ ਜਾਂਦੀ, ਦਿਲ ਨਹੀਂ ਕਰਦਾ ਉਹਦਾ ਭੇਜਣ ਨੂੰ, ਫਿਰ ਵੀ ਉਹ ਕਿਉਂ ਭੇਜਦੀ ਆਪਣੇ ਆਪਣੇ ਭਰਾਵਾਂ ਦੇ ਕੋਲ ਤਾਂ ਕਿ ਉਹਦਾ ਬੱਚਾ ਜਿਹੜਾ ਕਿ ਅੱਛੀ ਜੀਵਨ ਬਤੀਤ ਕਰੇ, ਪੜ੍ਹ ਲਿਖ ਸਕੇ। ਮਾਂ ਅੱਖਾਂ ਤੋਂ ਦੂਰ ਕਿਉਂ ਕਰ ਰਹੀ ਆਪਣੀ ਔਲਾਦ ਨੂੰ, ਸਿਰਫ ਤੇ ਸਿਰਫ ਉਹਦੀ ਭਲਾਈ ਲਈ, ਉਹਦੇ ਸੁੱਖ ਲਈ, ਉਹਦੀ ਖੁਸ਼ੀ ਲਈ, ਵਰਨਾ ਕਿਸੇ ਮਾਂ ਦਾ ਦਿਲ ਨਹੀਂ ਕਰਦਾ ਜਿਹੜਾ ਕਿ ਆਪਣੀ ਅੱਖਾਂ ਤੋਂ ਆਪਣੀ ਔਲਾਦ ਨੂੰ ਦੂਰ ਕਰ ਦੋ। ਤੇ ਮਾਂ ਜਦੋਂ ਉਹਦੀਆਂ ਵਿੱਚ ਪੜ੍ਹਾਂਗੇ ਆਪਣੇ ਬੱਚੇ ਦੀ ਕਿਤਾਬਾਂ ਜਾਂ ਕਾਪੀਆਂ ਜਾਂ ਕੱਪੜੇ ਨਹੀਂ ਲੈ ਕੇ ਦੇ ਸਕਦੀ, ਉਹਦੇ ਜਾਣ ਤੋਂ ਬਾਅਦ ਜਦੋਂ ਸਕੂਲ ਚਲਾ ਜਾਂਦਾ ਹੈ ਜਾਂ ਚਲਾ ਜਾਂਦਾ ਹੈ, ਉਹਦੇ ਜਾਣ ਤੋਂ ਬਾਅਦ ਰੋਂਦੀ ਵੀ ਹੈ ਕਿ ਮੈਂ ਆਪਣੇ ਬੱਚੇ ਦੀ ਛੋਟੀ ਜਿਹੀ ਇੱਛਾ ਨਹੀਂ ਪੁਜਾ ਸਕੀ। ਤੁਹਾਨੂੰ ਵੀ ਇਸ ਤਰ੍ਹਾਂ ਲੱਗੇਗਾ ਕਿ ਕਦੇ ਸਾਡੀ ਮਤ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋਇਆ ਹੋਏਗਾ, ਠੀਕ ਹੈ, ਵੀ ਜਦੋਂ ਤੁਹਾਡੀ ਮਾਂ ਤੁਹਾਡੇ ਲਈ ਕਈ ਵਾਰੀ ਕੋਈ ਚੀਜ਼ ਨਹੀਂ ਵੀ ਲੈ ਕੇ ਦੇ ਸੀ, ਬਾਅਦ ਚ ਉਹਨੂੰ ਦੁੱਖ ਹੁੰਦਾ, ਚਾਹੇ ਤੁਹਾਡੇ ਸਾਹਮਣੇ ਉਹਨੇ ਕਿ ਦਿਖਾਇਆ ਨਹੀਂ ਹੋਏਗਾ, ਠੀਕ ਹੈ, ਪਰ ਬਾਅਦ ਦੇ ਵਿੱਚ ਜਿਹੜੇ ਕਿ ਉਹਨੂੰ ਬੜੀ ਤਕਲੀਫ ਹੁੰਦੀ ਹੈ ਕਿ ਮੈਂ ਆਪਣੇ ਬੱਚੇ ਦੀ ਇਹ ਵੀ ਇੱਛਾ ਪੂਰੀ ਨਹੀਂ ਕਰ ਸਕੀ। ਤੇ ਨਾਲ ਹੀ ਲੇਖਕ ਦੇ ਮਾਮਿਆਂ ਬਾਰੇ ਵੀ ਦੱਸਿਆ, ਰਿਸ਼ਤੇ ਹੋਰ ਰਿਸ਼ਤੇਦਾਰਾਂ ਬਾਰੇ ਵੀ ਦੱਸਿਆ ਕਿ ਰਿਸ਼ਤੇਦਾਰੀ ਮੁਸੀਬਤ ਦੇ ਸਮੇਂ ਇੱਕ ਦੂਸਰੇ ਦਾ ਕੰਮ ਆਉਂਦੇ ਹਨ, ਜਿਸ ਨਾਲ ਲੇਖਕ ਦੇ ਮਾਮਿਆਂ ਦਾ ਕੰਮ ਆਏ ਸਨ। ਚੈਪਟਰ ਰੀਡ ਕਰਾਂਗੇ, ਫਸਟ ਪੇਜ 112, ਰਾਈਟਰ ਹੈ ਹਰਪਾਲ ਸਿੰਘ ਪੁੰਨੂ। ਇਸ ਵਾਰਤਕ ਲੇਖ ਵਿੱਚ ਲੇਖਕ ਨੇ
अपनी छोटी उम्र के बारे, जो छोटा सी पहला ओदे बारे दसिया, फिर जो वड्डा होया ठीक है उन्होंने बारे जेडे की है अपन यादा ये लेख लिख के ताजा किया। ठीक है लेख लिख के किया ताजा किया, वार्तक का मीनिंग समझ आ गया। चार पांच साल की उम्र तक अपना बचपन मैं याद है, कहना जो मैं छोटा सी चार पांच तीन साल तो पहला नहीं याद सी, चार पांच साल की उम्र तक मैं कहना मेरा बचपन पूरी तरह याद है। बेबे सिर उपर खड़ा चुकी खूही उपर, खूही मतलब वैल खूह, खूही उपर पानी भरन जाती ता हर गेड़ मैं उसकी कमीज आ कमीज। ठीक है जो छोटे बच्चे फकिया है, कई बार छोटा बच्चा जाता है माँ की कन्नी फड़ लैंदा है चुन्नी का दुपट्टा, उस भी कभी इदा किया है माँ की कन्नी फड़ लैंदा नाल नाल तुरी जाता, कई बार लत्ता उलझ के डिगदा ते बेबे डिगनो मसा जाते। कई बार छोटा अपना बचपन तुम याद करो, निका जो बचपन बच्चा होंगे अपनी माँ की लत ना आड़ जाता है, कई बार जिद करता नहीं मम्मा मैंने चको। ठीक है जो माँ काम करती नहीं चकती तो माँ बच्चा की माँ की लत के नाल आड़ जाता है। ठीक है लत के नाल आड़ जाता, तुम भी छोटे ने शायद इदा किया होगा। ठीक है माँ की लत के नाल भी आड़ जाता ताकि माँ वो चके। ठीक है इस तरह लत्ता उलझ के डिगदा ते फिर बेबे डिगनो मसा बचाती उसकी माँ। जो बेबे घर में होंगी तो दिन रात त्यौहार लगते। ठीक है जो भाव की लेखक की माँ घर होती तो उन्होंने इदा लगता कि हर दिन त्यौहार वर्गा है, भाव की बड़ा खुश हों कि जो सा माँ भी जो सा घर नहीं ना होंगी, कई बार आप छुट्टी टाइम तो घर जाओ जो मदर घर नहीं होंगी सू अच्छा नहीं लगता, असं उदास जब तक अपनी माँ खास तो छोटे बच्चे जब तक अपनी माँ को जफ्फी नहीं पा लेंगे मिल नहीं लेंगे तद तक वो खुश नहीं होंगे। इसे तरह लेखक भी इदा लगता जो माँ घर होंगी बेबे इदा लगता कि दिन हर दिन त्यौहार है। पढ़ते खेडते डंगर मतलब पशु चारते खेती हथ बटाते दरख्तों से चढ़ते उतरते छाल मारते, भाव कि लेखक बचपन की करता से कहते छाल मारते दरख्तों चढ़ते नचते टपते इस तरह अपने बचपन च करता से। नहर में छाल मारते रेत में लिटते फिर नहर में छाल, मतलब कि पिंड का माहौल दसिया उन्होंने इनवायरमेंट सट फेर फिर उस तो बाद रेता उत्ते रेता पई होंगी मिट्टी वगैरह वह उपर लटकते, मतलब कहते अपने पिंड का एक माहौल दसिया पिंड के बारे। बीमारी सट फेट बीमारी नेड़ तेन नहीं सी, भाव कि उन्होंने सट फेट भी नहीं लगती सी क्योंकि ज्यादा क्योंकि माहौल ही इदा आस पास का। ठीक है तो ना ही कोई बीमारी जिंदा जगदा पूरा घर हों। जो कदे बेबे रिश्तेदारी विच गई होंगी दो चार दिन ना आँदी तो असी चुप चाप गुम सुम फिरते, भाव कि जो मदर किसी को मिलन गई होंगी तो लेखक तो भरा बड़ा उदास होंगे, वह दिल नहीं लगता घर कि मदर घर नहीं है, जिस तरह सानू भी लगता ना जो तो साड़ी मदर घर ना हो उदास हो जाते हैं। ठीक है उस तरह उन्होंने भी ऐसा क्योंकि छोटे बच्चा ले अपने आप छोटा करके देखो थोड़ा जो तो तुम छोटे से। ठीक है जो मदर घर नहीं होंगी तो भी बड़ा उदास हो जाता, इधर उधर फिरते आपस में गली करनी भी चंगी नहीं लगती, भाव कि इन्हों आपस में कोई गल करनी भी चंगी नहीं लगती उदास रहते। बापू का सुभा सखत से, उन्होंने बापू का सुभा की पिता का सखत ते माँ उसकी नरम सुभा दी सी, पर ख्याल रख पर उन्होंने पिता जो बेबे घर ना आती उन्होंने बड़ा ख्याल रखते। ठीक है कदे भी उन्होंने डांटते नहीं सब क्योंकि उन्होंने पता है जे मैं अपने बच्चों डांटागा तो रोना शुरू हो जाना तो चुप भी नहीं होना क्योंकि माँ ही चुप करा सकती है एक बच्चे को। इस तरह उन्होंने भी यही दसिया है कि जो उन्होंने माँ घर नहीं होंगी दो तीन रिश्तेदारी से गई होंगी दिन दिन तो उन्होंने पिता उन्होंने अगे पिछे डांट लेंदा, पर जो माँ उसकी बेबे घर ना होंगी तो उन्होंने डांटता भी ना क्योंकि उन्होंने पता से जो बच्चों ने रोना शुरू कर देना है तो फिर उन्होंने चुप कौन कराएगा। ठीक है इसे तरह उन्होंने ख्याल रखता पर उन्होंने डांटता ना क्योंकि उन्होंने डर हों बच्चे रोना ना शुरू कर दे। जो जो कदे वेले सिर बेबे साडे लई नवे कपड़े ना खरीद सकती या वेले सिर कापियां पास पैसे ना आते, भाव कि दसिया है कि जो उन्होंने माँ के कोल बेबे कोल ठीक है साडे लई कपड़े नवे कपड़े लई पैसे ना आते या किताबां लई पैसे ना आते तो उन्होंने माँ जिहड़ी की है इस दे लई उन्होंने मामियां कोलों हैल्प लैंदी लेखक दे अपने भरावां कोलों ते बाद विच रोंदी भी। ठीक है जान तो बाद रोंदी कि मैं अपने फादर सी पर उन्होंने घर की हालत कमजोर सी ना वीक सी इकनोमिकल कंडीशन ते उन्होंने जान तो बाद रोंदी कि मैं अपने बच्चे की छोटी जी मनोकामना भी पूरी नहीं कर सकती, पर उन्हें मामे सी
ਉਹਨਾਂ ਦੇ ਮਾਮੇ ਜਿਹੜੇ ਕਿ ਨਾਨਕੇ ਸੀ ਬੜੇ ਰੱਜੇ ਪੁੱਜੇ ਸਨ, ਬੜੇ ਅੱਛੇ ਅਮੀਰ ਫੈਮਿਲੀ ਸਨ, ਰਿਚ ਫੈਮਿਲੀ ਸਨ, ਚੰਗੇ ਵਾਹੀਕਾਰ। ਸ਼ਬਦ ਆਇਆ ਵਾਹੀਕਾਰ, ਵਾਹੀਕਾਰ ਦਾ ਮਤਲਬ ਜਿਹੜੇ ਜ਼ਮੀਨਾਂ ਦੇ ਮਾਲਕ, ਜ਼ਮੀਂਦਾਰ, ਠੀਕ ਹੈ। ਇਸ ਕਰਕੇ ਉਹਦੀ ਪੂਰੀ ਮਦਦ ਕਰਦੇ ਤੇ ਉਹਨਾਂ ਦੇ ਘਰੋਂ ਬੇਟਾ ਉਹ ਉਹਨਾਂ ਦੇ ਘਰੋਂ ਜਿਹੜੀ ਮੱਝ ਦੁੱਧ ਨਹੀਂ ਦਿੰਦੀ ਸੀ ਉਹ ਮੱਝ ਲੈ ਜਾਂਦੀ ਸੀ, ਤੇ ਆਪਣੇ ਘਰੋਂ ਜਿਹੜੀ ਮੱਝ ਜਿਹੜੀ ਕਿ ਦੁੱਧ ਵਧੀਆ ਦਿੰਦੀ ਸੀ ਜਾਂ ਨਵੀਂ ਸੂਈ ਮੱਝ ਉਹਨਾਂ ਦੇ ਘਰ ਛੱਡ ਜਾਂਦੇ, ਤਾਂ ਜੋ ਉਹ ਉਹਨਾਂ ਦੇ ਘਰ ਕੋਈ ਦੁੱਧ ਦੀ ਕਮੀ ਨਾ ਹੋਵੇ, ਖੋਏ ਦੀ ਕਮੀ ਨਾ ਹੋਵੇ, ਦਹੀਂ ਦੀ ਕਮੀ ਨਾ ਹੋਵੇ। ਲੇਖਕ ਦੀ ਭੈਣ ਦੇ ਘਰ, ਆਪਣੀ ਭੈਣ ਦੇ ਘਰ, ਮਤਲਬ ਲੇਖਕ ਦੇ ਘਰ। ਲੇਖਕ ਦੁਆਰਾ ਸੁਣੋ, ਲੇਖਕ ਦੇ ਮਾਮੇ ਅਮੀਰ ਸਨ, ਉਹਦੀ ਮਦਦ ਕਰਦੇ। ਜਿਹੜੀ ਮੱਝ ਜਿਹੜੀ ਕਿ ਦੁੱਧ ਦੇਣੋਂ ਹਟ ਗਈ ਹੈ ਉਹ ਮੱਝ ਆਪਣੇ ਘਰ ਲੈ ਜਾਂਦੇ, ਤੇ ਜਿਹੜੀ ਮੱਝ ਵਧੀਆ ਦੁੱਧ ਦਿੰਦੀ ਹੈ ਜਾਂ ਜਿਹੜੀ ਮੱਝ ਸੂਈ ਹੁੰਦੀ ਸੀ ਉਸ ਬਦਲੇ ਉਹ ਘਰ ਜਿਹੜੀ ਉਹ ਮੱਝ ਸੀ ਲੇਖਕ ਦੇ ਘਰ ਛੱਡ ਜਾਂਦੇ, ਤਾਂ ਜੋ ਲੇਖਕ ਦੇ ਘਰ ਜਿਹੜਾ ਕਿ ਦੁੱਧ ਦੀ, ਦਹੀਂ ਦੀ, ਖੋਏ ਦੀ ਕਮੀ ਨਾ ਹੁੰਦੇ, ਭਾਵ ਕਿ ਇੰਨੇ ਚੰਗੇ ਸਨ। ਇੱਕ ਵਾਰ ਘਰ ਵੀ ਤੰਗੀ ਹੋ ਹੈ, ਹਾਂ ਇੱਕ ਵਾਰ ਘਰ ਵਿੱਚ ਤੰਗੀ ਹੋਣ ਕਰਕੇ ਮੈਨੂੰ ਨਾਨਕੇ ਤੋਰ ਦਿੱਤਾ ਗਿਆ। ਉਹ ਕੀ ਕਹਿ ਰਹੇ ਕਿ ਲੇਖਕ ਨੂੰ, ਠੀਕ ਹੈ, ਘਰ ਦੀ ਇੰਨੀ ਹਾਲਤ ਵੀਕ ਹੋ ਗਈ ਕਿ ਮਾਂ ਨੇ ਸੋਚਿਆ ਕਿ ਨਾ ਤੁਹਾਨੂੰ ਮੈਂ ਪੜ੍ਹਾ ਲਿਖਾ ਸਕਦੀ ਹਾਂ, ਨਾ ਤੁਹਾਨੂੰ ਦਾ ਖਾਣ ਪੀਣ ਦਾ ਧਿਆਨ ਰੱਖ ਸਕਦੀ ਹਾਂ। ਇਸ ਲਈ ਉਹਨੇ ਕੀ ਕੀਤਾ, ਉਹਨੇ ਨਾਨਕੇ ਚ ਉਹਨੂੰ ਨਾਨਕੇ ਭੇਜ ਦਿੱਤਾ ਲੇਖਕ ਨੂੰ। ਬੇਬੇ ਨੇ ਤੋਰਦਿਆਂ ਹੋਇਆ ਕਿਹਾ, ਅਕਲ ਨਾਲ ਹਲੀਮੀ ਨਾਲ ਗੱਲ ਕਰੀ, ਭਾਵ ਕਿ ਜਿਸ ਤਰ੍ਹਾਂ ਮਾਂ ਸਮਝਾਉਂਦੀ ਜਦੋਂ ਘਰ ਬੱਚਾ ਚੱਲਾ ਹੋਵੇ ਕਿਤੇ, ਵੀ ਆਪਣੇ ਬੱਚੇ ਨੂੰ ਸਮਝਾਉਂਦੀ ਹੈ ਕਿ ਤੂੰ ਉੱਥੇ ਚੱਲਾ ਹੈ, ਪਿਆਰ ਨਾਲ ਨਹੀਂ, ਠੀਕ ਹੈ, ਰਿਸ਼ਤੇਦਾਰ ਦੇ ਘਰ ਪਿਆਰ ਨਾਲ ਗੱਲ ਕਰੀ। ਉਹਨੇ ਆਪਣੇ ਬੱਚੇ ਨੂੰ ਇਹ ਸਮਝਾਇਆ ਕਿ ਤੂੰ ਉਹਨਾਂ ਨਾਲ ਪਿਆਰ ਨਾਲ ਗੱਲ ਕਰਨੀ, ਹਲੀਮੀ ਨਾਲ, ਠੀਕ ਹੈ, ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ। ਤੇਰੀਆਂ ਭਾਬੀਆਂ ਬੜੀਆਂ ਹੀ ਚੰਗੀਆਂ, ਉਹ ਤੇਰਾ ਬੜਾ ਖਿਆਲ ਰੱਖਣਗੀਆਂ। ਮਤਲਬ ਉਹਦੀ ਭਾਬੀ ਲੇਖਕ ਦੀ ਭਾਬੀ, ਠੀਕ ਹੈ, ਲੇਖਕ ਉਹਦੀਆਂ ਮਾਮੀ, ਲੇਖਕ ਦੀ ਭਾਬੀ, ਲੇਖਕ ਦੀ ਮਾਮੀ, ਲੇਖਕ ਦੀ ਚੁੱਪ, ਲੇਖਕ ਦੀ ਮਾਂ ਦੀ ਭਾਬੀ, ਲੇਖਕ ਦੀ ਮਾਮੀ ਕੀ ਕਹਿੰਦੇ ਕਿ ਬੜੀਆਂ ਚੰਗੀਆਂ ਹਨ, ਬੜੀਆਂ ਅੱਛੀਆਂ, ਤੇਰਾ ਖਿਆਲ ਰੱਖਣੀਆਂ, ਇਸ ਕਰਕੇ ਤੂੰ ਉਹਦੇ ਨਾਲ ਨਿਮਰਤਾ ਦੇ ਨਾਲ ਗੱਲ ਕਰਨੀ ਹੈ, ਤੇ ਆਪਣੀ ਪੜ੍ਹਾਈ ਦੇ ਨਾਲ ਵੀ ਜਿਹੜੇ ਕੀ ਹੈ ਪੜ੍ਹਾਈ ਬਾਰੇ ਵੀ ਤੂੰ ਉਹਨਾਂ ਨਾਲ ਗੱਲਬਾਤ ਕਰਿਆ ਕਰ, ਵੀ ਕਿਸ ਤਰ੍ਹਾਂ ਸਕੂਲ ਚ ਕੀ ਕਰਕੇ ਆਇਆ, ਠੀਕ ਹੈ, ਕਿਹੜਾ ਕੰਮ ਕਰਕੇ ਆਇਆ, ਉਹਨਾਂ ਨਾਲ ਗੱਲ ਕਰ ਸਕਦਾ। ਪਟਿਆਲੇ ਪੜ੍ਹਦਿਆਂ, ਠੀਕ ਹੈ, ਉਹ ਹੁਣ ਪਟਿਆਲੇ ਚਲਾ ਗਿਆ, ਠੀਕ ਹੈ, ਕਿੱਥੇ ਰਹਿੰਦੇ ਸੀ ਉਹ ਪਟਿਆਲੇ, ਪਟਿਆਲੇ ਪੜ੍ਹਦਿਆਂ ਮੈਂ ਹੀ ਮਹੀਨੇ ਵਿੱਚ, ਠੀਕ ਹੈ, ਇੱਕ ਵਾਰ ਉਹ ਜਿਹੜਾ ਕਿ ਆਪਣੀ ਮਾਂ ਦੇ ਕੋਲ ਜਾਂਦਾ, ਠੀਕ ਹੈ, ਇੱਕ ਵਾਰ ਜਾਂਦਾ ਸੀ ਮਿਲਣ ਲਈ, ਠੀਕ ਹੈ, ਮਾਂ ਦੇ ਕੋਲ ਜਾਂਦਾ, ਤੇ ਇੱਕ ਵਾਰ ਉਹ ਨਾਨਕੇ ਜਾਂਦਾ, ਇਹ ਦੂਸਰੀ ਵਾਰ ਦਾਦਕੇ। ਪਿੰਡੋਂ ਜਦੋਂ ਮੈਂ ਪਟਿਆਲੇ ਦੀ ਬੱਸ ਫੜਨ ਤੁਰਦਾ ਤਾਂ ਬੇਬੇ ਦੀਆਂ ਅੱਖਾਂ ਛਲਕਦੀਆਂ, ਕਿਉਂ ਛਲਕਦੀਆਂ ਸਨ, ਕਿਉਂਕਿ ਉਹਨੂੰ ਪਤਾ ਸੀ ਉਹਦਾ ਪੁੱਤਰ ਦੂਰ ਚੱਲਾ, ਠੀਕ ਹੈ, ਹੁਣ ਮੈਨੂੰ ਥੋੜਾ ਚਿਰ ਹੀ ਮਿਲਣ ਆਇਆ ਤੇ ਇਹਨੇ ਹੁਣ ਚਲਾ ਜਾਣਾ, ਤੇ ਜਦੋਂ ਛੱਡਣ ਆਉਂਦੀ ਬਹੁਤ ਰੋਂਦੀ। ਮੈਂ ਖੂਬ ਹੱਸਦਾ ਤੇ ਪੁੱਛਦਾ, ਕੋਈ ਸਰਹੱਦ ਉੱਪਰ ਜੰਗ ਚੜ੍ਹਨ ਚੱਲਿਆ ਵਾ, ਜੋ ਰੋਣਾ ਧੋਣਾ ਸ਼ੁਰੂ ਹੋ ਗਏ ਹੋ, ਭਾਵ ਕਿ ਉਹ ਆਪਣੀ ਮਾਂ ਨੂੰ ਸਮਝਾਉਂਦਾ ਕਿ ਮੈਂ ਕੋਈ ਲੜਾਈ ਲੜਨ ਚੱਲਾ ਵਾ, ਤੁਸੀਂ ਇੰਨਾ ਕਿਉਂ ਰੋ ਰਹੇ ਹੋ, ਠੀਕ ਹੈ। ਫਿਰ ਮਾਂ ਅੱਗੋਂ ਕੀ ਸਮਝਾਉਂਦੀ, ਮਾਂ ਬੇਬੇ ਅੱਖਾਂ ਪੂੰਝ ਕੇ ਆਖਦੀ, ਕੱਟੂ ਵਛੂ ਸਰਹੱਦਾਂ ਉੱਪਰ ਦੁਸ਼ਮਣ ਨਾਲ ਲੜਨ ਨਹੀਂ ਜਾਂਦੇ, ਭਾਵ ਕਿ ਉਹਨੇ ਕਿਹਾ ਕਿ ਜਿਹੜਾ ਕੇਵਲ ਬੱਚੇ ਕੀ ਪੁੱਤਰ ਹੈ ਸਰਹੱਦਾਂ ਉੱਪਰ ਦੁਸ਼ਮਣ ਨਾਲ ਲੜਨ ਨਹੀਂ ਜਾਂਦੇ। ਕੱਟੂ ਵਛੂ ਜਾਣੀ ਕਿ ਜਿਹੜੇ ਬੱਚੇ ਹੈ, ਜਿਹੜੇ ਉਹਨਾਂ ਦੇ ਬੱਚੇ, ਆਪਾਂ ਗਾਵਾਂ ਮੱਝਾਂ ਦੇ ਬੱਚੇ, ਮਨੇ ਜਾਨਵਰਾਂ ਦੇ ਬੱਚਿਆਂ ਨੂੰ ਕਿਹਾ, ਠੀਕ ਹੈ, ਜਾਨਵਰਾਂ ਦੇ ਬੱਚੇ ਕਦੇ ਵੀ ਲੜਨ ਨਹੀਂ ਜਾਂਦੇ, ਤਾਂ ਵੀ ਜਦੋਂ ਗਾਂ ਦਾ ਬੱਚਾ ਜਿਹੜਾ ਕਿ ਉਹਦੇ ਕੋਲੋਂ ਦੂਰ ਹੁੰਦਾ ਤਾਂ ਵੀ ਉਹ ਉਦਾਸ ਹੋ ਜਾਂਦੀ। ਪਿੰਡ ਜਦੋਂ ਮੈਂ ਖੂਬ ਹੱਸਦਾ, ਤੂੰ ਦੇਖਿਆ ਨੀ ਅੱਖਾਂ ਤੋਂ ਦੂਰ ਹੋਣ ਲੱਗੇ ਤਾਂ ਗਾਵਾਂ ਮੱਝਾਂ ਰਿੰਬਣ ਹਿੰਗਣ ਲੱਗਦੀਆਂ ਹਨ, ਰੱਸੇ ਤੁੜਾਉਂਦੀਆਂ ਹਨ, ਭਾਵ ਕਿ ਜਦੋਂ ਗਾਂ ਦਾ ਮੱਛਾ ਵੀ ਉਹ ਤੋਂ ਦੂਰ ਹੁੰਦਾ ਹੈ ਤਾਂ ਗਾਂ ਵੀ ਜਿਹੜੀ ਕਿ ਆਪਣੀ ਰੱਸੀ ਖੋਲਦੀ ਹੈ ਤੇ ਮਿਲਣਾ ਚਾਹੁੰਦੀ ਆਪਣੇ ਬੱਚੇ ਨੂੰ। ਇਸੇ ਤਰ੍ਹਾਂ ਜੇ ਆਪਾਂ ਘਰ ਵੀ ਕੋਈ ਜਾਨਵਰ ਰੱਖਿਆ ਹੋਵੇ ਨਾ, ਉਹਦੇ ਨਾਲ ਵੀ ਬੜਾ ਪਿਆਰ ਪੈ ਜਾਂਦਾ, ਠੀਕ ਹੈ, ਤੂੰ ਤਾਂ ਫਿਰ ਵੀ ਮੇਰੀ ਔਲਾਦ ਹੈ, ਮੈਂ ਕਿੱਦਾਂ ਉਦਾਸ ਕਿਉਂ ਨਾ ਹੋਵਾਂ, ਮੈਂ ਕਿੱਦਾਂ ਨਾ ਰੋਵਾਂ। ਅੱਖੋਂ ਪਰਖੇ ਦੁਸ਼ਮਣ ਦੀ, ਅੱਖੋਂ ਪਰਖੇ ਦੁਸ਼ਮਣ ਦੀ ਸਰਹੱਦ ਹੁੰਦੀ ਹੈ, ਭਾਵ ਕਿ ਜੇ ਔਲਾਦ ਅੱਖ ਤੋਂ ਦੂਰ ਹੋ ਜਾਵੇ, ਮਤਲਬ ਦੂਰ ਚਲਾ ਜਾਵੇ, ਤਾਂ ਇਸ ਤਰ੍ਹਾਂ ਲੱਗਦਾ ਹੈ ਮਾਂ ਨੂੰ ਕਿ
ਮਾਂ ਨੂੰ ਏਦਾਂ ਲੱਗਦਾ ਕੋਈ ਦੁਸ਼ਮਣ ਨਹੀਂ, ਠੀਕ ਹੈ, ਕੋਈ ਦੁਸ਼ਮਣ ਮੇਰੇ ਪੁੱਤਰ ਨੂੰ ਨੁਕਸਾਨ ਨਾ ਪਹੁੰਚਾਵੇ। ਜਦੋਂ ਇੱਕ ਔਲਾਦ ਆਪਣੀ ਮਾਂ ਤੋਂ ਦੂਰ ਹੁੰਦੀ ਹੈ ਤਾਂ ਮਾਂ ਨੂੰ ਲੱਗਦਾ ਹੈ ਕਿ ਉਹਦੀ ਔਲਾਦ ਨੂੰ ਕੋਈ ਦੁਸ਼ਮਣ ਨੁਕਸਾਨ ਨਾ ਪਹੁੰਚਾਵੇ, ਕੋਈ ਸਰਹੱਦ ਤੋਂ ਘੱਟ ਗੱਲ ਨਹੀਂ ਹੈ। ਕੀ ਪਤਾ ਕਦ ਕੀ ਵਾਪਰ ਜਾਏ, ਡਰ ਲੱਗਾ ਰਹਿੰਦਾ ਕਿਉਂਕਿ ਤੂੰ ਤਾਂ ਮੇਰੀ ਅੱਖਾਂ ਤੋਂ ਦੂਰ ਹੈ, ਤੈਨੂੰ ਇਹਨਾਂ ਗੱਲਾਂ ਦੀ ਹਜੇ ਸਮਝ ਨਹੀਂ, ਹੋ ਸਕਦਾ ਹੈ ਕਦੇ ਵੀ ਨਾ ਸਮਝ ਸਕੇ, ਕਿਉਂਕਿ ਤੇਰੀ ਕਿਸਮਤ ਵਿੱਚ ਮਾਂ ਹੋਣਾ ਲਿਖਿਆ ਹੀ ਨਹੀਂ। ਕਿਉਂਕਿ ਬੇਟਾ ਕਿਹਾ ਜਾਂਦਾ ਕਿ ਮਾਂ ਦਾ ਦੁੱਖ ਮਾਂ ਹੀ ਸਮਝ ਸਕਦੀ ਹੈ, ਠੀਕ ਹੈ, ਤੂੰ ਨਹੀਂ ਸਮਝ ਸਕਦਾ ਕਿ ਮੈਂ ਕਿਉਂ ਰੋਂਦੀ ਹਾਂ, ਵੀ ਤੂੰ ਤੁਹਾਨੂੰ ਮਜ਼ਾਕ ਵਿੱਚ ਗੱਲ ਲੈ ਗਿਆ, ਠੀਕ ਹੈ, ਪਰ ਤੂੰ ਨਹੀਂ ਸਮਝ ਸਕਦਾ ਕਿ ਇਹ ਦੁੱਖ ਸਿਰਫ ਇੱਕ ਮਾਂ ਦਾ ਮਾਂ ਹੀ ਸਮਝ ਸਕਦੀ ਹੈ ਕਿ ਬੱਚਾ ਜਦੋਂ ਦੂਰ ਹੁੰਦਾ ਹੈ ਕਿਉਂ ਦੁੱਖ ਹੁੰਦਾ। ਬੇਬੇ ਦੱਸਿਆ ਕਰਦੀ ਤੇਰੀ ਛੋਟੀ ਮਾਮੀ ਗੁਰਦਿਆਲ ਕੌਰ ਦਾ ਰੰਗ ਧੁੱਪ ਵਰਗਾ ਸੀ, ਭਾਵ ਕਿ ਉਹਦਾ ਰੰਗ ਬੜਾ ਸਾਫ਼ ਸੀ, ਸੁਨਹਿਰੀ ਸੀ, ਲਾਲ ਰੰਗ ਦਾ ਸੀ, ਲਾਲੀ ਵਾਲਾ ਸੀ, ਮੂੰਹ ਹੀਰ ਸੀ। ਬਸ ਉਹਦਾ ਕੰਪੈਰੀਜ਼ਨ ਉਹਦੀ ਭਾਬੀ ਦਾ ਕਿੰਨਾ ਕੀਤਾ ਹੀਰ ਨਾਲ, ਭਾਵ ਕਿ ਉਹਨੇ ਦੱਸਿਆ ਕਿ ਅੱਗੋਂ ਉਹਦੀ ਭਾਬੀ ਬਾਰੇ ਦੱਸਿਆ ਕਿ ਉਹਦੀ ਭਾਬੀ ਜਿਹੜੀ ਸੀ ਬੜੀ ਸੋਹਣੀ ਸੀ, ਐਸਾ ਲੱਗਦਾ ਸੀ ਕਿ ਹੀਰ ਵਰਗੀ ਹੋਵੇ, ਤੇ ਏਦਾਂ ਲੱਗਦੀ ਸੀ ਕਿ ਕਿਸੇ ਚਿੱਤਰਕਾਰ ਦੀ ਕੋਈ ਤਸਵੀਰ ਜਿਹੜੀ ਕੀ ਹੈ ਉਹ ਤੁਰਨ ਲੱਗ ਪਈ ਹੋਵੇ, ਠੀਕ ਹੈ, ਉਹਨੇ ਤਸਵੀਰ ਨਾਲ ਕੰਪੈਰੀਜ਼ਨ ਕੀਤਾ, ਏਦਾਂ ਲੱਗਦਾ ਸੀ ਕਿ ਕਿਸੇ ਚਿੱਤਰਕਾਰ ਨੇ ਤਸਵੀਰ ਬਣਾਈ ਹੈ ਤੇ ਉਹ ਤਸਵੀਰ ਤੁਰਨ ਲੱਗ ਪਈ ਹੋਵੇ, ਭਾਵ ਕਿ ਇੰਨੀ ਸੋਹਣੀ ਸੀ। ਦੁਸਹਿਰੇ ਤੋਂ ਪਹਿਲਾਂ ਸਾਡੇ ਕੱਚੇ ਘਰ ਦੀਆਂ ਲਿਪਾ ਪੋਚੀ ਦਾ ਕੰਮ ਸ਼ੁਰੂ ਹੋ ਜਾਂਦਾ। ਔਰ ਨੈਕਸਟ ਪੈਰੇ ਦੱਸਿਆ ਕਿ ਜਦੋਂ ਦੁਸਹਿਰਾ ਜਿਵੇਂ ਦੀਵਾਲੀ ਆਉਂਦੀ ਹੈ, ਅਸੀਂ ਆਪਣੇ ਘਰਾਂ ਨੂੰ ਸਾਫ਼ ਸਫਾਈ ਕਰਦੇ ਹਾਂ, ਉਸੇ ਤਰ੍ਹਾਂ ਪੁਰਾਣੇ ਸਮੇਂ ਦੇ ਵੀ ਜਿਹੜੇ ਕੱਚੇ ਘਰ ਸਨ, ਲੋਕੀ ਕੀ ਕਰਦੇ ਸੀ, ਆਪਣੇ ਕੱਚੇ ਘਰਾਂ ਦੀਆਂ ਕੰਧਾਂ ਨੂੰ ਲੀਪਾ ਪੋਚੀ ਕਰਦੇ ਸਨ, ਮਿੱਟੀ ਦੇ ਗਾਰੇ ਨਾਲ, ਠੀਕ ਹੈ, ਮਿੱਟੀ ਦਾ ਪੋਚਾ ਲਗਾਇਆ ਜਾਂਦਾ ਸੀ, ਮਿੱਟੀ ਦੇ ਕੱਪੜੇ ਨੂੰ ਲਪੇਟ ਕੇ ਚੰਗੀ ਤਰ੍ਹਾਂ, ਠੀਕ ਹੈ, ਫਿਰ ਉਹਨੂੰ ਦੀਵਾਰਾਂ ਤੇ ਚੰਗੀ ਤਰ੍ਹਾਂ ਉਹਦੀ ਲਿਪਾਈ ਕਰਦੇ ਸੀ ਪੁਰਾਣੇ ਕੱਚੇ ਘਰ ਦੇ, ਠੀਕ ਹੈ। ਦੁਸਹਿਰੇ ਤੋਂ ਕੁਝ ਦਿਨ ਪਹਿਲਾਂ ਇਹ ਸਾਰਾ ਕੰਮ ਕੀਤਾ ਜਾਂਦਾ ਲੀਪਾ ਪੋਚੀ ਦਾ, ਤੇ ਉਹਦੇ ਵਿੱਚ, ਠੀਕ ਹੈ, ਫਰਸ਼ ਨਾਲ ਲਿਪਿਆ ਜਾਂਦਾ, ਫਿਰ ਗਾਰੇ ਨਾਲ, ਮਿੱਟੀ ਨਾਲ, ਤੂੜੀ ਨਾਲ, ਇਹ ਤੇ ਦੁਸਹਿਰਾ ਲਿਖਿਆ, ਠੀਕ ਹੈ। ਉਸ ਤੋਂ ਇਹ ਸਾਰਾ ਕੰਮ ਲੇਖਕ ਉਸਦੇ ਪਰਿਵਾਰ ਵਾਲੇ ਸਾਰੇ ਮਿਲ ਜੁਲ ਕੇ ਕਰਦੇ। ਕਣਕਾਂ ਪੱਕਾ ਲੱਗਦੀਆਂ, ਬੱਦਲ ਚੜ ਆਉਂਦੇ, ਵਿਸਾਖ ਦੇ ਮਹੀਨੇ ਤੇਜ਼ ਧਾਰ ਬਾਰਿਸ਼ਾਂ ਹੁੰਦੀਆਂ, ਠੀਕ ਹੈ। ਉਸ ਤੋਂ ਬਾਅਦ ਦੱਸਿਆ ਕਿ ਜਦੋਂ ਕਣਕ, ਕਿਉਂਕਿ ਅਪ੍ਰੈਲ ਦੇ ਮਹੀਨੇ ਪੱਕਦੀ ਹੈ, ਪੱਕ ਕੇ ਤਿਆਰ ਹੁੰਦੀ ਵਿਸਾਖ ਦੇ ਮਹੀਨੇ, ਫਿਰ ਕਹਿੰਦੇ ਜਦੋਂ ਅਚਾਨਕ ਬਾਦਲ ਆ ਜਾਂਦੇ, ਬੱਦਲ ਆ ਜਾਂਦੇ, ਬਾਰਿਸ਼ਾਂ ਹੋਣ ਲੱਗਦੀਆਂ, ਤਾਂ ਅਸੀਂ ਦੇਖਦੇ ਸਾਰੇ ਮੌਸਮ, ਅਸੀਂ ਕਹਿੰਦੇ ਕਿ ਇਹ ਕਿਹੜੇ ਮੌਸਮ ਦਾ ਮੀਂਹ ਹੈ, ਕਿ ਮੀਂਹ ਤਾਂ ਸਿਰਫ ਸਾਉਣ ਭਾਦੋ ਦੇ ਮਹੀਨੇ ਆਉਂਦਾ ਹੈ, ਤਾਂ ਫਿਰ ਮਾਂ ਉਹਨਾਂ ਦੀ ਮਾਂ ਬੇਬੇ ਕਹਿੰਦੀ ਕਿ ਸਾਉਣ ਤੇ ਵਿਸਾਖ ਵਿੱਚ ਕੋਈ ਖਾਸ ਫਰਕ ਨਹੀਂ ਹੈ, ਕਿ ਜਿਸ ਤਰ੍ਹਾਂ ਸਾਵਣ ਦੇ ਮਹੀਨੇ ਬਾਰਿਸ਼ ਹੁੰਦੀ ਹੈ, ਉਸੇ ਤਰ੍ਹਾਂ ਵਿਸਾਖ ਦੇ ਮਹੀਨੇ ਵੀ ਬਾਰਿਸ਼ ਹੋ ਸਕੇ, ਤੁਹਾਨੂੰ ਪਹਿਲਾਂ ਹੀ ਤਿਆਰ ਰਹਿਣਾ ਚਾਹੀਦਾ, ਠੀਕ ਹੈ। ਵਿਸਾਖ ਦੇ ਮਹੀਨੇ ਤੇ ਸਾਵਣ ਦੇ ਮਹੀਨੇ ਬਾਰਾ ਫਰਕ ਨਹੀਂ ਹੈ, ਜਿਸ ਤਰ੍ਹਾਂ ਸਾਵਣ ਦੇ ਮਹੀਨੇ ਬਾਰਿਸ਼ ਹੁੰਦੀ ਹੈ, ਉਸੇ ਤਰ੍ਹਾਂ ਵਿਸਾਖ ਦੇ ਮਹੀਨੇ ਵੀ ਬਾਰਿਸ਼ ਹੁੰਦੀ ਹੈ, ਠੀਕ ਹੈ। ਇਹ ਅੱਗੇ ਜਿਹੜਾ ਹਾੜ ਤੇ ਸਾਵਣ ਹੈ, ਅੱਗੇ ਪਿੱਛੇ ਪਿੱਛੇ ਤੁਰੇ ਆਉਂਦੇ ਹਨ, ਕਿਉਂਕਿ ਉਹਦੇ ਬਾਅਦ ਹੀ ਆਉਂਦਾ ਨਾ, ਹਾੜ ਤੋਂ ਬਾਅਦ ਹੀ ਜਿਹੜਾ ਆਉਂਦਾ ਸਾਵਣ। ਗੱਲਾਂ ਕਰਦਿਆਂ ਸੁਣਦਿਆਂ ਉਪਮਾ ਅਲੰਕਾਰ ਬੇਬੇ ਦੇ ਮੂੰਹ ਨਿਕਲਿਆ, ਮੈਂ ਇੱਕਦਮ ਇੱਕ ਸ਼ਬਦ ਬੋਲਿਆ, ਉਪਮਾ ਅਲੰਕਾਰ। ਬੇਟਾ ਅਲੰਕਾਰ ਉਹ ਹੁੰਦੇ ਹੈ ਜੋ ਕਿਸੇ ਕਵਿਤਾ ਨੂੰ ਸੁੰਦਰ ਬਣਾਉਣ ਲਈ ਲਿਖੇ ਜਾਂਦੇ, ਠੀਕ ਹੈ, ਕਵਿਤਾ ਨੂੰ ਸੁੰਦਰ ਬਣਾਉਣ ਲਈ ਲਿਖੇ ਜਾਂਦੇ ਹੈ। ਤੇ ਉਪਮਾ ਦਾ ਮੀਨਿੰਗ ਹੈ ਕੰਪੈਰੀਜ਼ਨ, ਕਿਸੇ ਚੀਜ਼ ਦਾ ਕਿਸੇ ਚੀਜ਼ ਨਾਲ ਕੰਪੈਰੀਜ਼ਨ ਕਰਨਾ। ਜਿਵੇਂ ਲਾਸਟ ਟਾਈਮ ਅਸੀਂ ਨਵੀਂ ਪੁਰਾਣੀ ਤਹਿਜ਼ੀਬ ਕਵਿਤਾ ਪੜ੍ਹੀ, ਉਹਦੇ ਵਿੱਚ ਆਪਾਂ ਕਪਲਾ ਗਊ ਸ਼ਬਦ ਪੜ੍ਹਿਆ, ਅਲੰਕਾਰ ਹੈ। ਬਸ ਮੂੰਹੋਂ ਅਲੰਕਾਰ ਨਿਕਲਿਆ। ਇੱਕ ਵਾਰ ਮੈਂ ਤੇ ਬੇਬੇ ਦੋਵੇਂ ਬੱਸ ਵਿੱਚ ਬੈਠੇ ਕਿਤੇ ਜਾ ਰਹੇ ਸੀ, ਠੀਕ ਹੈ, ਲੇਖਕ
ਹੁਣ ਨੈਕਸਟ ਪੈਰੇ ਵੀ ਲੇਖਕ ਦੱਸ ਰਿਹਾ ਕਿ ਉਹ ਅਤੇ ਉਸਦੀ ਮਾਂ ਇੱਕ ਵਾਰ ਜਿਹੜੇ ਕੀ ਹੈ ਕਿਤੇ ਬੱਸ ਤੇ ਜਾ ਰਹੇ ਸਨ ਤੇ ਬੱਸ ਦੀ ਨਾਲ ਦੀ ਸੀਟ ਤੇ ਕੋਈ ਆਦਮੀ ਬੈਠਾ ਠੀਕ ਹੈ ਜਿਹਦਾ ਮੂੰਹ ਜਿਹੜਾ ਇੰਨਾ ਖੁੱਲਾ ਸੀ ਜਦੋਂ ਉਹਨੇ ਆਪਣੇ ਮੂੰਹ ਚੋਂ ਭੁਜੀਆ ਨਮਕੀਨ ਪਾਉਂਦਾ ਸੀ ਤੇ ਇਹਦਾ ਮੂੰਹ ਜਿਹੜਾ ਕਿ ਪੂਰਾ ਦਾ ਪੂਰਾ ਖੁੱਲ ਜਾਂਦਾ ਸੀ ਤੇ ਲੇਖਕ ਦੇ ਮਾਂ ਦੀ ਨਾਲ ਦੀ ਸੀਟ ਤੇ ਇੱਕ ਵਿਅਕਤੀ ਬੈਠਾ ਇਸ ਤਰ੍ਹਾਂ ਲੱਗਦਾ ਸੀ ਕਿ ਉਹਦੇ ਮੂੰਹ ਚ ਪੂਰਾ ਪੂਰਾ ਭੁਜਿਆ ਨੀਚੇ ਗਿਰ ਆਵੇ ਤੇ ਉਹਨੂੰ ਦੇਖ ਕੇ ਲੇਖਕ ਦੀ ਮਾਂ ਨੂੰ ਜਿਹੜਾ ਬੜਾ ਗੁੱਸਾ ਆਇਆ ਬੜਾ ਉਹਨੂੰ ਬੜਾ ਅਜੀਬ ਜਿਹਾ ਲੱਗ ਰਿਹਾ ਸੀ ਇਸ ਕਰਕੇ ਲੇਖਕ ਦੀ ਮਾਂ ਜਿਹੜੀ ਉੱਥੋਂ ਉੱਠ ਕੇ ਕਿਉਂਕਿ ਲੇਖਕ ਦੀ ਮਾਂ ਨੂੰ ਅਲੱਗ ਅਲੱਗ ਸੀਟ ਮਿਲੀ ਸੀ ਠੀਕ ਹੈ ਲੇਖਕ ਦੀ ਮਾਂ ਨੂੰ ਅਲੱਗ ਸੀਟ ਮਿਲੀ ਸੀ ਥੋੜੀ ਪਿੱਛੇ ਦੂਰੀ ਤੇ ਪਰ ਲੇਖਕ ਦੀ ਮਾਂ ਉੱਥੋਂ ਉੱਠ ਕੇ ਆਪਣੇ ਪੁੱਤਰ ਕੋਲ ਚਲੀ ਗਈ ਕਿਉਂ ਚਲੀ ਗਈ ਕਿਉਂਕਿ ਨਾਲ ਦੀ ਸੀਟ ਤੇ ਜੋ ਵਿਅਕਤੀ ਬੈਠਾ ਸੀ ਉਹ ਬੜਾ ਅਜੀਬ ਜਿਹਾ ਸੀ ਅਜੀਬ ਢੰਗ ਨਾਲ ਖਾਂਦਾ ਸੀ ਬੜਾ ਟਿਕਟ ਅਲੱਗ ਅਲੱਗ ਮਿਲੀ ਸੀ ਟਿਕਟ ਬੁੱਕ ਕਰਾਈ ਸੀ ਅਲੱਗ ਅਲੱਗ ਮਿਲੀ ਸੀ ਠੀਕ ਹੈ ਉਹ ਬੜਾ ਗਲਤ ਢੰਗ ਨਾਲ ਖਾ ਰਿਹਾ ਸੀ ਇਸ ਕਰਕੇ ਜਿਹੜਾ ਕੀ ਹੈ ਉਹ ਉੱਥੋਂ ਉੱਠ ਕੇ ਕਿਹਦੇ ਕੋਲ ਚਲੀ ਗਈ ਲੇਖਕ ਦੇ ਕੋਲੋਂ ਚਲੀ ਗਈ ਤੇ ਲੇਖਕ ਨੇ ਜਦੋਂ ਲੇਖਕ ਦੀ ਮਾਂ ਆਪਣੀ ਬੇਬੇ ਦੀ ਗੱਲ ਸੁਣੀ ਤਾਂ ਉਹਨੂੰ ਹਾਸਾ ਜਿਹਾ ਆ ਗਿਆ ਕਿ ਮਾਂ ਉਹਦੀ ਕਿਹੋ ਜਿਹੀਆਂ ਗੱਲਾਂ ਕਰਦੀ ਪਈ ਹੈ।